भारत में लगातार किसानों वालों खेतीबाड़ी कानून के खिलाफ संघर्ष किया जा रहा है तो दुनिया भर में इस संघर्ष को समर्थन मिल रहा है। कैनेडा में लगातार कार रैली ते प्रोटेस्ट आयोजित किए जा रहे हैं। अजे ही एक कार रैली बीते दिन ब्रैम्पटन में आयोजित की गई तो इस मौके जागो भी कड़ी गई। ਤੁਹਾਡੀ ਸੋਚ ਨੂੰ ਸਲਾਮ, ਤੁਹਾਡੇ ਕਿਰਦਾਰ ਨੂੰ ਸਲਾਮ, ਤੁਹਾਡੀ ਏਕਤਾ ਨੂੰ ਸਲਾਮ। ਭਾਰਤ ਵਿੱਚ ਲਗਾਤਾਰ ਕਿਸਾਨਾਂ ਵੱਲੋਂ ਖੇਤੀਬਾੜੀ ਕਾਨੂੰਨ ਖਿਲਾਫ ਕੀਤਾ ਜਾ ਰਿਹਾ ਸੰਘਰਸ਼। ठंड मीह की परवाह किए बिना अपना संघर्ष जारी रखना ते पूरे भारत के नाल नाल विदेशों विच भी इस नूं समर्थन मिलना अपने आप विच एक इतिहास कायम कर रहा है। कैनेडा विच हर वीकेंड ते किसानों के समर्थन विच कार रैली ते प्रोटेस्ट किए जाते ने। इसे तहत ब्रैम्पटन स्क्वायर विच किसान रैली आयोजित की गई ते ठंड के बावजूद इस रैली विच लोग एकत्र हुए। ਜਿੱਥੇ ਜਿੱਥੇ ਵੀ ਅੱਜ ਕਿਸਾਨ ਮੋਰਚੇ 'ਚ ਜੋ ਵੀ ਭਾਈ ਭੈਣ ਸਾਡੇ ਬਜ਼ੁਰਗ ਡਟੇ ਹੋਏ ਨੇ, ਅਸੀਂ ਉਹਨਾਂ ਨੂੰ ਕਹਿਣ ਲਈ ਇੱਥੇ ਇਕੱਠੇ ਹੋਏ ਹਾਂ ਕਿ ਤੁਸੀਂ ਡਟੇ ਰਹੋ। ਇਹ ਜ਼ੁਲਮਾਂ ਦੇ ਖਿਲਾਫ ਐਵੇਂ ਹੀ ਜੰਗਾਂ ਜਿੱਤੀਆਂ ਜਾਂਦੀਆਂ ਨੇ, ਕੋਈ ਸੌਖੀਆਂ ਨਹੀਂ ਜਿੱਤੀਆਂ ਗਈਆਂ। ਇਤਿਹਾਸ ਵੀ ਗਵਾਹ ਹੈਗਾ ਅਤੇ ਨਾ ਇਹ ਫਿਊਚਰ ਦੇ ਵਿੱਚ ਸੌਖੀਆਂ ਜਿੱਤੀਆਂ ਜਾਣੀਆਂ ਨੇ। ਪਰ ਅੱਜ ਜੇ ਅਸੀਂ ਏਡੇ ਸੋਹਣੇ ਤਰੀਕੇ ਦੇ ਨਾਲ ਇੱਕ ਮੋਰਚਾ ਚਲਾਇਆ ਜਿਹਦੀ ਕਿ ਸਾਰੀ ਦੁਨੀਆ ਦੇ ਉੱਤੇ ਤਾਰੀਫ ਕੀਤੀ ਜਾ ਰਹੀ ਹੈ, ਸਾਨੂੰ ਮਾਣ ਮਹਿਸੂਸ ਹੁੰਦਾ ਹੈ ਆਪਣੇ ਇੰਡੀਅਨ ਫਾਰਮਰਸ 'ਤੇ, ਆਪਣੇ ਪੰਜਾਬੀ ਫਾਰਮਰਸ 'ਤੇ। ਹਰਿਆਣਵੀ ਜਿਹੜੇ ਰਾਜਸਥਾਨ ਜਾਂ ਹਰਿਆਣੇ ਜਾਂ ਐਮ ਪੀ ਗੁਜਰਾਤ ਕੇਰਲਾ ਦੇ ਜਿਹੜੇ ਵੀ ਕਿਸਾਨ ਪਹੁੰਚ ਰਹੇ ਨੇ, ਅਸੀਂ ਸਾਰੀ ਦੁਨੀਆ 'ਤੇ ਬੈਠੇ ਅਸੀਂ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਜੁੜੇ ਹੋਏ ਹਾਂ। 3 ਮਹੀਨੇ ਤੋਂ ਮੇਰੀ ਇਹ ਜਿਹੜੀ ਬੈਸਟ ਫਰੈਂਡਸ ਨੇ ਉਹ ਉੱਥੇ ਬੈਠੀਆਂ ਨੇ ਧਰਨੇ 'ਤੇ, ਅਤੇ ਮੈਂ ਉਹਨਾਂ ਨੂੰ ਪੂਰੀ ਸਪੋਰਟ ਕਰਦੀ ਹਾਂ। ਇੱਥੋਂ ਜਿੱਥੇ ਮੇਰੇ ਤੋਂ ਜਾਬ ਬਣ ਪੈਂਦਾ ਮੈਂ ਜ਼ਰੂਰ ਜਾਂਦੀ ਹਾਂ, ਅਤੇ ਮੈਂ ਸਾਰੀ ਇੱਥੇ ਬ੍ਰੈਮਟਨ ਆਪਣੇ ਟੋਰਾਂਟੋ 'ਚ ਵੀ ਲੇਡੀਜ਼ ਨੂੰ ਇਹੀ ਕਹੂੰਗੀ ਕਿ ਜ਼ਰੂਰ ਪ੍ਰੋਟੈਸਟ 'ਤੇ ਆਉਣ। ਜਿਵੇਂ ਆਪਾਂ ਬਾਕੀ ਪ੍ਰੋਗਰਾਮਾਂ 'ਤੇ ਜਾਂਦੇ ਹਾਂ ਸਮਰ ਦੇ ਵਿੱਚ, ਇੱਥੇ ਆਪਣਾ ਜ਼ਿਆਦਾ ਜ਼ਰੂਰੀ ਹੈ ਆਉਣਾ, ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਆਪਾਂ ਹੁਣ ਤੀਆਂ ਦੇ ਮੇਲਿਆਂ 'ਤੇ ਚਲੇ ਜਾਂਦੇ ਹਾਂ, ਇੱਥੇ ਵੀ ਆਓ। ਇੱਥੇ ਵੀ ਇੰਨੀ ਠੰਡ ਵੀ ਹੈ ਨਹੀਂ ਕੋਈ, ਜਿੱਦਣ ਵੀ ਪ੍ਰੋਟੈਸਟ ਹੁੰਦਾ ਕੋਈ ਜ਼ਿਆਦਾ ਠੰਡ ਨਹੀਂ ਹੁੰਦੀ। ਲੇਡੀਜ਼ ਪਲੀਜ਼ ਜ਼ਰੂਰ ਆਉਣ। ਬਾਕੀ ਮੋਦੀ ਨੂੰ ਇਹ ਕਹਾਂਗੇ ਕਿ ਮੋਦੀ ਦੀ ਹੁਣ ਈਗੋ ਆਪਣੀ ਖਤਮ ਕਰਕੇ ਬਿੱਲ ਵਾਪਸ ਲਓ। ਅਤੇ ਹੁਣ ਅੱਜ ਵੀ ਉੱਥੇ ਇੱਕ ਸਾਡੇ ਵਿਚਾਰੇ ਯੰਗ ਮੁੰਡੇ ਦੀ ਭਰਾ ਦੀ ਡੈਥ ਹੋਈ ਹੈ, ਕਿੰਨੇ ਉੱਥੇ ਬਜ਼ੁਰਗਾਂ ਦੀ ਡੈਥ ਹੋ ਚੁੱਕੀ ਹੈ, ਔਰ ਮੋਦੀ ਇੱਕ ਵਾਰੀ ਵੀ ਹੁਣ ਤੱਕ ਨਹੀਂ ਬੋਲ ਰਿਹਾ। ਐਂਡ ਉਹਨੂੰ ਪਤਾ ਹੀ ਨਹੀਂ ਫਿਰ ਵੀ ਹਾਂਜੀ ਉੱਥੇ ਕੀ ਚੱਲ ਰਿਹਾ, ਲਾਈਕ ਉਹਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ। ਦੇਖੋ ਜਦੋਂ ਕੋਈ ਲੰਗਰ ਖਿਲਾਉਂਦਾ ਆ ਕਿਸੇ ਹੋਰ ਸਟੇਟਾਂ 'ਚ ਜਾ ਕੇ ਉਦੋਂ ਅਸੀਂ ਚੰਗੇ ਹਾਂ, ਜਦੋਂ ਅਸੀਂ ਆਪਣੇ ਵਾਲੀ ਖੜਦੇ ਹਾਂ ਉਦੋਂ ਅਸੀਂ ਅੱਤਵਾਦੀ ਹੋ ਜਾਂਦੇ ਹਾਂ। ਕਦੇ ਵੀ ਕਿਸੇ ਸਰਦਾਰ ਨੂੰ ਖਾਲਿਸਤਾਨੀ ਜਾਂ ਅੱਤਵਾਦੀ ਨਾ ਕਹੋ ਤੁਸੀਂ। ਇਸ ਟਾਈਮ ਉਹ ਫਾਰਮਰ ਨੇ, ਬੀਂਗ ਫਾਰਮਰ, ਫਾਰਮਰ ਦਾ ਕੋਈ ਰਿਲੀਜਨ ਨਹੀਂ ਗਾ, ਫਾਰਮਰ ਸਾਰੀ ਦੁਨੀਆ 'ਚ ਬੈਠੇ ਨੇ। ਸੋ ਇੱਕ ਭੜਕਾਉਣ ਲਈ ਸਾਡੀ ਕਮਿਊਨਿਟੀ ਨੂੰ ਜਾਂ ਉਹਨੂੰ ਡਿਸਟਰੈਕਟ ਕਰਨ ਲਈ ਕੋਈ ਵੀ ਅਲੱਗ ਅਲੱਗ ਮੁੱਦੇ ਨਾ ਉਠਾਓ। ਅਗੇਨ ਮੇਰੀ ਰਿਕੁਐਸਟ ਆ ਮੋਦੀ ਜੀ ਨੂੰ ਕਿ ਆ ਕੇ ਇੱਕ ਵਾਰੀ ਬੈਠ ਕੇ ਗੱਲ ਕਰੋ, ਸੁਣੋ। ਜੇ ਇੰਨੇ ਕਿਸਾਨ ਇਕੱਠੇ ਨੇ ਤਾਂ ਪਰਪਜ਼ ਆ ਉਹਦੇ ਪਿੱਛੇ। ਮੇਰੀ ਇਹੀ ਕੇਂਦਰ ਸਰਕਾਰ ਨੂੰ ਬੇਨਤੀ ਨਹੀਂ, ਅਪੀਲ ਹੈ ਜੀ ਉਹਨਾਂ ਨੂੰ, ਸੋਰੀ ਅਪੀਲ ਨਹੀਂ, ਉਹਨਾਂ ਨੂੰ ਚੇਤਾਵਨੀ ਹੈ ਕਿ ਜਿਹੜੇ ਇਹ ਕਾਲੇ ਕਾਨੂੰਨ ਨੇ ਰੱਦ ਕੀਤੇ ਜਾਣ। ਸਾਨੂੰ ਇਹੋ ਜਿਹਾ ਕੁਛ ਨਹੀਂ ਚਾਹੀਦਾ, ਅਤੇ ਸਾਡੇ ਜਿੰਨੇ ਵੀ ਉੱਥੇ ਸਾਡੇ ਕਿਸਾਨ ਵੀਰ ਬੈਠੇ ਆ, ਮੈਂ ਇਹੀ ਆਪਣੇ ਪੰਜਾਬ 'ਚ ਹੋਰ ਕਹਿੰਦਾ, ਜਿਹੜਾ ਆਪਣਾ ਯੂਥ ਹੈ ਜਾਂ ਇੱਥੇ ਆ ਮੇਰੇ ਵੀਰ, ਵੱਧ ਚੜ੍ਹ ਕੇ ਪਹੁੰਚੋ, ਉਹਨਾਂ ਦਾ ਸਾਥ ਦਿਓ, ਉਹਨਾਂ ਦੇ ਨਾਲ ਉੱਥੇ ਉੱਥੇ ਬੈਠੋ ਜਾ ਕੇ। ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਮੋਦੀ ਸਰਕਾਰ ਮੁਰਦਾਬਾਦ। ਨੋ ਫਾਰਮਰ ਨੋ ਫੂਡ, ਨੋ ਫਾਰਮਰ ਨੋ ਫੂਡ। ਇਸ ਮੌਕੇ ਖਾਸ ਤੌਰ 'ਤੇ ਜਾਗੋ ਵੀ ਕੱਢੀ ਗਈ ਅਤੇ ਵੱਖਰੇ ਅੰਦਾਜ਼ ਨਾਲ ਆਪਣਾ ਸਮਰਥਨ ਜਤਾਇਆ ਗਿਆ ਅਤੇ ਭਾਰਤ ਸਰਕਾਰ ਦੀ ਨਿੰਦਾ ਕੀਤੀ ਗਈ। ਇਹ ਪਾਉਣਗੇ ਕਿਸਾਨ ਵੀਰ ਸਾਡੇ ਸਗੋਂ ਵਿੱਚੋਂ ਤੇਲ ਮੁੱਕਿਆ, ਇੰਨਾ ਵਧੀਆ ਮੋਰਚਾ ਲਾਤਾ, ਵਕੀਲਾਂ ਨੂੰ ਵੀ ਕਾਨੂੰਨ ਪੜਾਤਾ, ਇਕੱਠਾ ਸਾਰਾ ਕਰਤਾ ਇੰਡੀਆ, ਹੁਣ ਮੋਦੀ ਦੀ ਸ਼ਾਮਤ ਆਈ ਆ ਬਈ, ਹੁਣ ਜਾਗੋ ਆਈ ਆ। ਇੰਨਾ ਸੋਹਣਾ ਤੇ ਵਧੀਆ ਮੋਰਚਾ, ਦੁਨੀਆ ਦਾ ਸਭ ਤੋਂ ਵੱਡਾ, ਸੋ ਫਾਰ ਹੁਣ ਇਹੀ ਕਿਸਾਨ ਮੋਰਚਾ ਮੰਨਿਆ ਜਾਂਦਾ ਹੈ, ਸਭ ਤੋਂ ਵੱਡਾ ਮੋਰਚਾ ਲਾਤਾ, ਦੁਨੀਆ ਦੇ ਇਤਿਹਾਸ ਬਣਾਤਾ, ਇਨਕਲਾਬੀ ਸੋਚ ਦੇ ਉੱਤੇ ਪੂਰਾ ਪਹਿਰਾ ਲਾਇਆ।
ਜ਼ਿਕਰਯੋਗ ਹੈ ਕਿ ਭਾਰਤ ਸਰਕਾਰ ਤੇ ਕਿਸਾਨਾਂ ਵਿਚਕਾਰ ਗੱਲਬਾਤ ਦੇ ਕਈ ਗੇੜ ਹੋ ਚੁੱਕੇ ਨੇ, ਜਿਸ ਦਾ ਹਜੇ ਤੱਕ ਕੋਈ ਸਿੱਟਾ ਨਹੀਂ ਨਿਕਲਿਆ। ਤੇ ਜਦੋਂ ਤੱਕ ਭਾਰਤ ਵਿੱਚ ਕਿਸਾਨ ਡਟੇ ਰਹਿਣਗੇ, ਉਦੋਂ ਤੱਕ ਕੈਨੇਡਾ ਵਿੱਚ ਵੀ NRIs ਆਪਣਾ ਸਮਰਥਨ ਜਾਰੀ ਰੱਖਣਗੇ।